हाँ जी सत श्री अकाल जी सारयां वधिया फार्म यूट्यूब चैनल ते तुहाडा स्वागत है जी। किसान वीरो अज की जी आप वीडियो बना रहे हैं पिंड जसरा और तहसील अजनाला तो जिला दोस्तों अमृतसर पै जाता। इस घर के लगभग दो दिन एक या दो दिन छड़ के वीडियो तुहानू पक्का दिखाई दी आ। तो जदों भी आई दा वीर को अठ नौ नग जे बजे होंगे आ तो मंडी वाला माहौल जोड़ा आप लगता है जो आप इतने पहुंचे हुई दा तो आओ हम वीर ना गलबात करते हैं तो उन्हों तो पूछ रही बारे सारी डिटेल तो कोशिश करा लाइव मिल्किंग जिस तरह हर बार की तरह तुम कराई दी तो इस बार भी तुम जरूर कोई ना कोई पशु का दुध चवा के दिखावे। आओ हम वीर जी उन्होंने गलबात करते हैं तो उन्होंने तो पूछते इन्होंने बारे सारी डिटेल। हाँ जी वीर जी सत श्रीकाल जी। होर सुनाओ की हाल चाल जी। ठीक ठाक वधिया जी तुसीं सुनाओ। वधिया जी वधिया। ते फिर पहले पशु वेख गए जिहड़ी परसों पाई सी वीडियो? उदां ही वेखे अद्धे घंटे बाद, कल वेखियां कुछ गईयां फिर। अच्छा ते सानूं वी कई वीरां दे फोन आउंदे आ कि जज भाजी ने पशु वेचणे हुंदे कि एवें वीडियो पा दिंदे आ ते उहदा तुसीं दस्सो इहदा की, फिर तुसीं आप ही जवाब दो। आपणे सारे सज्जणां कोल माफ़ी चाहुंना। हांजी उह तुहानूं पता महाराज दी कृपा वा, माल जे लिआईदा मगरों आ ते पहिलां गाह बैठे हुंदे। हांजी जदों नाले तुसीं फोन सानूं करदे 10-12 डंगर ते आउंदे नूं 6-7 ही रहि जांदे। आप जाके गावा लिया जी? घरा चो ले गावा के अड्डिया तो? नहीं घरा चो। अच्छा घरा चो ही, ठीक है। चलो फिर शुरू कर दे, नाम बोल दे करी अपना। नाम मेरा गुरपिंदर सिंह जज। हां जी पिंड जसरा तहसील अजनाला डिस्ट्रिक्ट अमृतसर। ठीक है। नंबर है 6844-83-293 6844-83-293 व्हाट्सएप भी इसी नंबर ते चल। ठीक है ते आज आपा लाइव चो नहीं कोई? हां जी आ दो बच्चियां चवावांगे लाइव। अच्छा अज दो चवा देनियां वा? हां जी अगे ते एक चवाई दी है, दो चवावांगे अज, डिफरेंट कर देना काम के। हां जी हां जी ठीक है। चलो फिर सब तो पहला वीडियो ज्यादा ना लंबी करिए ते पहले नंबर वाली तो आपा जेडी शुरुआत करांगे थोड़िया भला जी वैड न पे थान हवाना चंगा ए मगर की आ गया जी? वच्छा जी। अच्छा मगर वच्छा है जर्सी क्रॉस जी अपन लगती है। हाँ जी वीर जी किनवा सूआ सूई है जी? ये दूजा सूआ सूई जी। दूसरा सूआ सूई किन्ने दिन हो गए सूई नू? इनू सूई नू अज तीजा दिन जी। तीजा दिन है। ਤੇ ਇਹਦੀ ਬੋਲੇ ਜੀ ਕਰਾ ਦੇਣੀ ਮਿਲਕਿੰਗ ਫਿਰ? ਹਾਂਜੀ ਬੋਲੇ ਦੀ ਕਰਾ ਦੇਣੀ। ਕਿੰਨਾ ਕੁ ਫਿਰ ਤਿਆਰ ਹੈ ਇਹਦੇ ਥੱਲੇ ਹੁਣ? ਬੋਲਾ ਇਹ ਤਾਂ 16-17 ਲੀਟਰ ਹੋਊਗਾ। 16-17 ਲੀਟਰ ਬੋਲਾ ਤਿਆਰ, ਬਾਕੀ ਮਿਲਕਿੰਗ ਕਰਾ ਹੀ ਦੇਣੀ ਆਪਾਂ। ਤੇ ਕਿੰਨਾ ਕੁ ਕਰ ਜੂਗੀ ਦੁੱਧ ਦੇ? ਇਹ ਦੋ 24-25 ਕਿਲੋ ਦੁੱਧ ਵਿੱਚ। 24-25 ਕਿਲੋ ਕਰ ਜੂਗੀ? ਹਾਂਜੀ ਠੀਕ ਹੈ। ਪਲਾਸੀ ਚਲਣੀ ਜਿੰਨੀ ਚਲਣੀ? ਹਾਂਜੀ 20 ਤੋਂ ਪਲਾਸੀ ਚਲਣੀ ਜਿੰਨੀ ਚਲਣੀ, ਬਾਕੀ ਕਰਾਉਸ ਤੇ ਇਹਨੂੰ ਕੋਈ ਗਰਮੀ ਦੀ ਪਰਵਾਹ ਨਹੀਂ। ਹਾਂਜੀ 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 ਤੋਰ ਕੇ ਵਿਖਾਈਏ ਜੀ ਫਿਰ ਇਹਨੂੰ। ਫਿਰ ਇਹਦਾ ਮੁੱਲ ਹੈ ਜਿਹੜਾ ਆਪਾਂ ਦੱਸਦੇ ਆ ਸਰੂ ਜਿਹੜਾ ਵੀਰ ਜੀ ਨਾਲ ਇਹਦੇ ਲੱਗਾ ਇੱਕ ਛੋਟਾ। ਹਾਂਜੀ ਵਗਦਾ ਨਹੀਂ? ਅੱਛਾ ਵਗਦਾ ਨਹੀਂ ਆ, ਇਸ ਤਰ੍ਹਾਂ ਹੀ ਇਹਦੇ ਕੋਈ ਗਲਤ ਨਹੀਂ ਆ? ਨਾ ਨਾ ਕੋਈ ਇਹ ਅੱਛਾ ਉਹਦੇ ਤੁਹਾਨੂੰ ਪਤਾ ਕਰਾਉਸ ਦੇ ਆਮ ਹੀ ਆ ਜਾਂਦੀਆਂ। ਹਾਂਜੀ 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 ਦੋਸਤੋ ਆ ਦੇਖ ਸਕਦੇ ਜੀ ਕੱਦ ਕਾਠੀ ਦਾ ਚੰਗਾ ਤੇ ਹਵਾਨਾ ਚੰਗਾ ਤਗੜਾ ਤਿਆਰ ਕੀਤਾ। ਸਰੂ ਜਿਹੜਾ ਨਾਲ ਲੱਗਾ ਨਿਗਾ ਜਾ ਵੀਰ ਹੋਣੀ ਕਹਿੰਦੇ ਕਿ ਇਹ ਵਗਦਾ ਨਹੀਂ ਆ, ਕੋਈ ਗੱਲ ਹੀ ਨਹੀਂ ਆ ਤੇ ਮਗਰ ਇਹਦੇ ਬੱਚਾ ਆ ਗਿਆ ਤੇ ਹਵਾਨਾ ਗਾਹ ਨੂੰ ਵੀ ਚੰਗਾ ਤੇ ਹਵਾਨਾ ਪਛਾਣ ਨੂੰ ਵੀ ਚੰਗਾ। ਤੇਰੀ ਮਿਲਕਿੰਗ ਕਰਾਉਣੀ ਫਿਰ ਆਪਾਂ ਅੱਜ? ਕਰਾਵਾਂਗੇ ਕਰਾਵਾਂਗੇ। ਤੇ ਮੁੱਲ ਇਹਦਾ ਮਿਲਕਿੰਗ ਕਰਾ ਕੇ ਦੱਸਣਾ ਫਿਰ? ਹਾਂਜੀ ਕਰਾ ਕੇ। ਠੀਕ ਆ ਫਿਰ ਅਗਲੀ ਗਾਂ ਦਿਖਾਈਏ ਫਿਰ। ਹਾਂਜੀ ਹਾਂਜੀ ਦੇਖਦੇ ਦੇਖੀ ਹਵਾਨ ਅੱਗੇ ਤਾਂ ਵੀ ਦਿਖਾ ਦਈਏ ਤੁਹਾਨੂੰ, ਬਾਕੀ ਸੀ ਠੰਡੀ ਬੜੀ ਹੈ ਜਿੰਨਾ ਮਰਜ਼ੀ ਬਹੁਤ। ਠੀਕ ਆ ਉਹਦੇ ਆਪਾਂ ਚਵਾਈ ਕਰਾ ਹੀ ਦੇਣੀ, ਪਤਾ ਲੱਗ ਹੀ ਜਾਣਾ। ਹੁਣ ਦੂਸਰੇ ਨੰਬਰ ਤੇ ਇੱਕ ਹੋਰ ਬਹੁਤ ਸੋਹਣੀ ਜਰਸੀ ਕ੍ਰੋਸ ਤੁਹਾਨੂੰ ਦਿਖਾਉਣੀ ਹੈ। ਇਹਦੇ ਮਗਰ ਕੀ ਆ ਗਿਆ ਜੀ? ਬੜਾ ਸੋਹਣਾ ਬੱਚਾ। ਇਹ ਮਗਰ ਵਛੀ ਹੈ। ਅੱਛਾ ਇਹ ਵਛੀ ਫੀਮੇਲ ਕਾਫ? ਫੀਮੇਲ ਕਾਫ ਵਛੀ ਬੜੀ ਵਧੀਆ ਦੇ। ਠੀਕ ਆ ਤੇ ਵੀਰ ਜੀ ਇੱਕ ਬੇਨਤੀ ਸਮਝ ਲਓ ਸਾਡੀ, ਤੁਹਾਨੂੰ ਇੱਕ ਹੋਰ ਕਰਾਂਗੇ। ਕਈ ਵੀਰਾਂ ਦੇ ਨਾ ਪੁਆਰੋਂ ਵੀ ਸਾਨੂੰ ਫੋਨ ਆਉਂਦੇ ਆ ਕੋਈ ਜੰਮੂ ਵੱਲੋਂ ਮਹਾਰਾਸ਼ਟਰ ਵੱਲੋਂ ਤੇ ਉਹ ਕਹਿੰਦੇ ਆ ਕਿ ਕਈ ਜਦੋਂ ਮਿੱਤਰਾਂ ਤੋਂ ਦੱਸ ਜੇ ਨਾ ਦੁੱਧ ਥੋੜ੍ਹਾ ਹਿੰਦੀ 'ਚ ਕਹਿ ਲਓ ਜਾਂ ਇੰਗਲਿਸ਼ 'ਚ ਕਹਿ ਲਓ ਦੱਸ ਦਿਆ ਕਰੋ ਤੇ ਰੇਟ ਜਿਹੜਾ ਵਾ ਨਾਲ ਇੰਗਲਿਸ਼ ਜਾਂ ਹਿੰਦੀ 'ਚ ਦੱਸ ਦਿਆ ਕਰੋ। ਕੋਈ ਗੱਲ ਨਹੀਂ ਕਾਲ ਕਰ ਲਿਆ ਕਰਨ ਵਟਸਐਪ ਤੇ ਸਾਨੂੰ। ਠੀਕ ਹੈ ਸਾਰੇ ਹੁਣ ਇੰਗਲਿਸ਼ 'ਚ ਕਈ ਜਿਹੜੇ ਸਮਝਣ ਵਾਲੇ ਵੀ ਨਹੀਂ ਨਾ ਹੁੰਦੇ। ਹਾਂਜੀ ਨਹੀਂ ਆਪਾਂ ਇਹੀ ਦੱਸਣਾ ਜਿਸ ਤਰ੍ਹਾਂ 25 ਲੀਟਰ ਤੇ ਮੈਂ ਤੁਹਾਡੀ ਗੱਲ ਸਮਝ ਗਿਆ ਰੁਪਏ ਜੀ, ਸਾਨੂੰ ਵਟਸਐਪ ਤੇ ਕਾਲ ਕਰਨ ਕੋਈ ਨਹੀਂ, ਹੁਣ ਵੀ ਡੀਆਂ ਗੱਲਾਂ ਚੈਟਿੰਗ ਹੋਣ ਦੀ ਤਾਂ। ਅੱਛਾ ਜੀ ਠੀਕ ਆ, ਹਾਂ ਚਲੋ ਠੀਕ ਆ, ਚਲੋ ਕੋਈ ਗੱਲ ਨਹੀਂ। ਠੀਕ ਹੈ ਤੇ ਹੁਣ ਆਪਾਂ ਦੂਸਰੇ ਨੰਬਰ ਵਾਲੀ ਜਿਹੜੀ ਵੈਟ ਤੇ ਆਈਏ, ਬਹੁਤ ਸੋਹਣਾ ਇਹਦਾ ਫੇਸ ਕੁਆਲਿਟੀ ਤੇ ਰੰਗ ਰੂਪ ਵੀ ਚੰਗਾ,
ਖਾਣਾ ਵਾਣਾ ਕਰੇ ਤੁਹਾਨੂੰ ਇਤਨਾ ਇਹਦਾ ਦਿਖਾਵਾਂਗੇ। ਚਲੋ ਪਹਿਲਾਂ ਇਹਦੀ ਜਿਹੜੀ ਆਪਾਂ ਡਿਟੇਲ ਵੀਰ ਤੋਂ ਪੁੱਛ ਲੈਂਦੇ ਹਾਂ। ਹਾਂਜੀ ਵੀਰ ਜੀ, ਇਹਦੀ ਵੀ ਡਿਟੇਲ ਜਿਹੜੀ ਦੱਸ ਦਿਓ। ਮਿਲਕਿੰਗ ਅੱਜ ਕਰਾ ਦੇਣੀ ਤੇ ਸੂਆ ਇਹਦਾ ਕਿਨਵਾ ਗਿਆ ਅੱਛਾ ਇਹ ਵੀ ਲੀਟਰ ਪਾਜੂਗੀ ਠੀਕ ਹੈ ਤੇ ਨਵੇਂ ਤੌਰ ਕੇ ਵਿਖਾਈਏ ਜੀ ਫਿਰ। ਹਾਂਜੀ ਦੋਸਤੋ ਫੇਸ ਕੁਆਲਿਟੀ ਇਹਨੂੰ ਇਹਦੀ ਦੇਖ ਸਕਦੇ ਜੀ। ਹਾਂਜੀ ਵੀਰ ਜੀ ਤੋਰ ਦਿਓ ਜੀ। ਹੁਣ ਨਾ ਦੋਸਤੋ ਇੱਕ ਵਾਰੀ ਇਹਦਾ ਤੁਹਾਨੂੰ ਦਿਖਾ ਦਈਏ। ਮੁੱਲ ਇਹਦਾ ਹੁਣ ਦੱਸਣਾ ਕਿ ਬਾਅਦ ਚੋਂ ਵੀਡੀਓ ਕਰਾ ਕੇ ਮਿਲਕਿੰਗ ਕਰਾ ਕੇ ਫੇਰ ਹੀ ਠੀਕ ਆ ਜੀ ਠੀਕ। 20 ਲੀਟਰ ਪਲੱਸ ਮਿਲਕ ਕਪੈਸਿਟੀ ਇਹਦੀ ਜਿਹੜੀ ਵੀਰ ਜੀ ਉਹਨਾਂ ਨੇ ਦੱਸੀ ਆ ਅਤੇ ਇਹਦੀ 23-24 ਲੀਟਰ ਮਿਲਕ ਕਪੈਸਿਟੀ ਜਿਹੜੀ ਦੱਸੀ। ਹਾਂਜੀ ਦੋਸਤੋ ਨਾਲੇ ਤੁਹਾਨੂੰ ਦਿਖਾ ਦਈਏ ਵੀਰ ਜੀ ਉਹਨਾਂ ਦੇ ਘਰ ਜਦੋਂ ਹੀ ਆਈਦਾ ਵਾ ਮੇਲਾ ਹੀ ਲੱਗਾ ਹੁੰਦਾ ਇਸ ਤਰ੍ਹਾਂ ਗਾਹਕ ਆਏ ਹੁੰਦੇ ਆ ਅਤੇ ਪਸ਼ੂ ਦੇ ਸੌਦੇ ਜਿਹੜੇ ਹੁੰਦੇ ਹੁੰਦੇ ਆ। ਆਹ ਵੀਰ ਉਹਨਾਂ ਦਾ ਜਿਹੜਾ ਵੀਰ ਸਾਰਾ ਜਿਹੜਾ ਧਿਆਨ ਰੱਖਦਾ ਆਹ ਹੁਣ ਸ਼ੁਰੂ ਕਰਦੇ ਹਾਂ ਆਪਾਂ। ਆਹ ਹੁਣ ਤੀਸਰੇ ਨੰਬਰ 'ਤੇ ਬਹੁਤ ਸੋਹਣੇ ਰੰਗ ਰੂਪ ਵਾਲੀ ਜਿਹੜੀ ਇੱਕ ਹੋਰ ਤੁਹਾਨੂੰ ਵੈਡ ਦਿਖਾਉਣੀ ਆ ਐਚ ਐਫ ਦੇ ਵਿੱਚ ਸਿੰਗਾਂ ਦੀਆਂ ਥੋੜ੍ਹੀਆਂ ਥੋੜ੍ਹੀਆਂ ਜਿਹੜੀਆਂ ਫੋਟੋਆਂ ਫੁੱਟ ਜਾਂਦੀਆਂ ਕਈ ਵਾਰੀ ਬਿਲਕੁਲ ਨੋਰਮਲ ਜੀ ਕੋਈ ਗੱਲ ਨਹੀਂ ਹੈ ਇਹਦੀ। ਹਾਂਜੀ ਇਹਦੇ ਬਾਰੇ ਵੀ ਦੱਸ ਦਿਓ ਜੀ। ਅੱਛਾ ਜੀ ਠੀਕ ਹੈ ਜੀ ਪਹਿਲਾ ਸੂਆ ਦੋਸਤੋ ਜਿਹੜਾ ਸੂਈ ਹੈ। ਹਾਂਜੀ ਲੈ ਆਓ ਵੀਰ ਜੀ ਨਵੇਂ ਤੋਰ ਕੇ ਜਿਹੜਾ ਆਪਾਂ ਵਿਖਾਈਏ ਜੀ। ਰੰਗ ਰੂਪ ਤੁਸੀਂ ਇਹਦਾ ਦੇਖ ਸਕਦੇ ਜੀ। ਜੀ ਦੋਸਤੋ ਇਹਦੀ ਪੂਛ ਵੀ ਜਿਹੜੀ ਆਪਾਂ ਛੋਟੀ ਪੂਛ ਇਹਦੀ ਦੇਖ ਸਕਦੇ ਹਾਂ ਅਤੇ ਥਣਾ ਵੀ ਤੁਸੀਂ ਦੇਖ ਸਕਦੇ। ਛੋਟੀ ਪੂਛ ਵਾਲੇ ਅਕਸਰ ਜਿਹੜੇ ਮੰਨੇ ਜਾਂਦੇ ਕਿ ਵਧੀਆ ਨਸਲ ਦੇ ਜਿਹੜੇ ਪਸ਼ੂ ਬਰੀਡ 'ਚ ਹੁੰਦੇ ਆ ਅਤੇ ਉਹ ਤੁਸੀਂ ਪੂਛ ਵੀ ਇਹਦੀ ਦੇਖ ਸਕਦੇ ਜੀ। ਖਵਾਨਾ ਥਣ ਸਾਰੇ ਬਿਲਕੁਲ ਪੂਰੇ ਆਉਂਦੇ ਅਤੇ ਥਣ ਬਰਾਬਰ ਹੈ ਇਹਦੇ ਸਾਰੇ ਕੋਈ ਵਾਧ ਘਾਟ ਕੋਈ ਭੂਰ ਛਿੱਟਾ ਮਤਲਬ ਦੇ ਦੇਣੀ ਆ ਹਜ਼ਾਰ ਘੱਟ 40 ਦੀ ਠੀਕ ਆ। ਹੁਣ ਚੌਥੇ ਨੰਬਰ ਤੇ ਇੱਕ ਹੋਰ ਬਹੁਤ ਸੋਹਣੀ ਐਚ ਐਫ ਕ੍ਰੋਸ ਤੁਹਾਨੂੰ ਦਿਖਾਉਣੀ ਆ। ਇਹਦੇ ਮਗਰ ਬੜਾ ਸੋਹਣਾ ਬੱਚਾ ਆ ਗਿਆ ਕੀ ਆ ਜੀ ਅੱਛਾ ਇਹ ਬੱਚਾ ਅੱਜ ਸਾਰੀਆਂ ਬੱਚੇ ਵਾਲੀਆਂ ਇਕੱਠੀਆਂ ਕੀਤੀਆਂ ਕਦੇ ਸਾਰੀਆਂ ਬੱਚੀਆਂ ਹੁੰਦੀਆਂ ਕਦੇ ਸਾਰੇ ਹੀ ਬੱਚੇ ਹੁੰਦੇ। ਥਣ ਦੋਸਤੋ ਇਹਦੇ ਜਿਹੜਾ ਦੇਖਣ ਵਾਲਾ ਲੱਗਾ ਥਣ ਬਹੁਤ ਸੋਹਣਾ ਜਿਹੜਾ ਹਸਰੀ ਚਵਾਈ ਵਾਲਾ ਥਣ ਲੱਗਾ। ਹਾਂਜੀ ਵੀਰ ਜੀ ਇਹ ਕਿੰਨਵਾਂ ਸੂਆ ਸੂਈ ਆ ਜੀ? ਦੂਜਾ ਸੂਆ ਸੂਈ ਆ। ਇਹ ਵੀ ਦੂਸਰਾ ਸੂਈ ਆ ਤੇ ਕਿੰਨੇ ਦਿਨ ਹੋ ਗਏ ਇਹਨੂੰ ਸੂਈ ਨੂੰ? ਚਲੋ ਇਹਨੂੰ ਫਿਰ ਤੋਰੀਏ। 16-17 ਲੀਟਰ ਦੋਸਤੋ ਜਿਹੜਾ ਵੀਰ ਜੀ ਹੁਣੀ ਦੁੱਧ ਕਹਿੰਦੇ ਆ ਕਿ ਇਹ ਕਰਜੂਗੀ ਕੱਦ ਕਾਠਤੀ ਤੇ ਬੋਡੀ ਵੇਟ ਦੀ ਚੰਗੀ ਆ। ਫੇਸ ਕੁਆਲਿਟੀ ਦੋਸਤੋ ਦੇਖ ਸਕਦੇ ਜੀ ਇਹਦੇ ਵੀ ਇੱਕ ਸਿੰਗ ਦੀ ਥੋੜ੍ਹੀ ਜਿਹੜੀ ਥੋੜ੍ਹੀ ਜਿਹੀ ਫੋਟ ਫੁੱਟੀ ਆ ਅਤੇ ਹਵਾਨਾ ਇਹਦੇ ਥੱਲੇ ਤੁਸੀਂ ਦੇਖ ਸਕਦੇ ਜੀ ਚੰਗਾ ਤਕੜਾ ਹਵਾਨਾ ਜਿਹੜਾ ਇਹਨੇ ਤਿਆਰ ਕੀਤਾ ਅਤੇ ਥਾਣ ਇਹਦੇ ਥੱਲੇ ਬਹੁਤ ਸੋਹਣਾ ਜਿਹੜਾ ਲੱਗਾ ਥਾਣ ਇੱਕ ਵਾਰੀ ਤੁਹਾਨੂੰ ਫਿਰ ਤੋਂ ਦਿਖਾਵਾਂਗੇ ਚੰਗਾ ਸੋਹਣਾ ਥਾਣ ਇਹਦੇ ਲੱਗਾ। ਆਹ ਵੀਰ ਤੋਂ ਇਹਦੀ ਜਿਹੜੀ ਡਿਟੇਲ ਆਪਾਂ ਪੁੱਛਦੇ ਹਾਂ ਬਾਕੀ ਅਤੇ ਦੁੱਧ ਵੀਰ ਜੀ ਫਿਰ 16-17 ਲੀਟਰ ਕੱਢ ਦੂਗੀ ਜੀ ਅਤੇ ਇਹਦਾ ਕੀ ਮੁੱਲ ਕਰਦੇ ਜੀ ਫਿਰ? 40 ਚੋਂ ਅੱਛਾ 40,000 40,000 ਬਰਾਬਰ ਜੀ ਰੇਟ ਰੱਖ ਦੇਗੇ ਤੁਸੀਂ ਫਿਰ ਹਰ ਵਾਰੀ।
गुस्सा कोई नी अपनी मर्जी का कोई मुल लावे ते गुस्सा गिला कोई नी ते फोन जरूर एक करी वीर जी उन्हां ना करे हुण जर्सी एक तुहानू विखाउणी है पंजवें नंबर ते ਹਾਂਜੀ ਵੀਰ ਜੀ ਇਹ ਕਿਨਵਾ ਸੁਆ ਸੂਈ ਆ ਜੀ ਇਹ ਪਹਿਲਾ ਸੁਆ ਸੂਈ ਆ ਬਾਈ ਅੱਛਾ ਇਹ ਪਹਿਲਾ ਸੁਆ ਸੂਈ ਆ ਤੇ ਇਹਦੇ ਮਗਰ ਕੀ ਆ ਗਿਆ ਇਹਦੇ ਮਗਰ ਬੱਚਾ ਜੀ ਇਹਦੇ ਮਗਰ ਵੀ ਬੱਚਾ ਹੀ ਆ ਹਾਂਜੀ ਠੀਕ ਆ ਤੇ ਕਿੰਨੇ ਦਿਨ ਹੋ ਗਏ ਇਹਨਾਂ ਸੂਈ ਨੂੰ ਇਹਨੂੰ 10 ਦਿਨ ਹੋਈ ਗਿਆ 10 ਦਿਨ ਹੋ ਗਏ ਸੂਈ ਨੂੰ ਤੇ ਦੁੱਧ ਕਿੰਨਾ ਕਿ ਤਿਆਰ ਇਸ ਟਾਈਮ ਇਹਦੇ ਥੱਲੇ 10000 ਕਿਲੋ ਹੋਊਗਾ ਤਿਆਰ ਦੁੱਧ 10000 ਲੀਟਰ ਤੇ ਵੱਧ ਸਕਦੀ ਹੋਰ ਦੁੱਧ ਆ ਦੇ ਦੂਗੀ 13 14 ਕਿਲੋ ਅਸੀਂ ਦੋ ਅੱਛਾ 13 14 ਲੀਟਰ ਜਿਹੜਾ ਕੱਢ ਦੂਗੇ ਠੀਕ ਆ ਖੋਲੋ ਵੀਰ ਜੀ ਇਹਨਾਂ ਨੂੰ ਫਿਰ ਤੋੜ ਕੇ ਵਿਖਾਈਏ ਜੀ ਫੇਸ ਕੁਆਲਿਟੀ ਇਹਦੇ ਵੀ ਦੋਸਤੋ ਤੁਸੀਂ ਦੇਖ ਸਕਦੇ ਜੀ ਹਾਂਜੀ ਲੈ ਜਿਓ ਜੀ ਦੇਸੀ ਗਾਂ ਦੋਸਤੋ ਪਹਿਲੇ ਸੂਬੇ ਜਿਹੜੀ ਵੈੜੇ ਸੂਈ ਹੈ ਇਸ ਟਾਈਮ 10 ਤੋਂ 11 ਲੀਟਰ ਵੀਰ ਜੀ ਉਹਨੇ ਦੱਸਣ ਮੁਤਾਬਕ ਤਿਆਰ ਹੈ ਤੇ ਥਣਾਂ ਦਾ ਜਿਹੜਾ ਗੈਪ ਉਹ ਵੀ ਤੁਸੀਂ ਦੇਖ ਸਕਦੇ ਜੀ ਤੇ ਇੱਕ ਵਾਰੀ ਅੱਗੇ ਤੋਂ ਵੀ ਥਣ ਜਿਹੜੇ ਤੁਹਾਨੂੰ ਦਿਖਾਉਂਦੇ ਹਾਂ ਕੁਆਲਿਟੀ ਦੇ ਲੱਗੇ ਵਛੀ ਨੂੰ ਪਹਿਲੇ ਸੂਏ ਇੰਨਾ ਥਣ ਨਹੀਂ ਲੱਗਦਾ ਦੇਖ ਸਕਦੇ ਜੀ ਸੋਹਣਾ ਹਵਾਨਾ ਜਿਹੜਾ ਇਹਨੇ ਤਿਆਰ ਕੀਤਾ ਤੇ ਹਾਂਜੀ ਵੀਰ ਜੀ ਦੁੱਧ ਦੇ 12 ਲੀਟਰ ਕੱਢ ਦੋਗੇ 12 ਦਿਨ चलो ठीक है डिमांड जी पूरी की 26000 की पहले सुबह जी वैड दिखाई हूं दोस्तो आ जी 6वें नंबर वाली तुहानू दिखाउणी आ ते इहदे मगर भी जिहड़ा वछा ही आ गया वा अज वछे वालियां इकट्ठियां कीतियां वीर ने सारियां ते थाना हवाना तुसीं इहदा भी देख सकदे चंगा सोहना मिल्कवेंस भी उत्ते चंगियां हैगियां ते थाना भी चंगा सोहना लगा ते निगा निगा सिंह जिहड़ा रखदी आ हांजी वीर जी इह किन्नवा सूआ सूई आ जी पहला सूआ 2000 रुपए जी पहला सूआ ही आ भी ते इहनूं किन्ने दिन होगे सूई नूं 7 दिन होई गए सूई 7 दिन होगे सूई नूं हांजी ते किन्ना कु दुध इस टाइम इहदे थल्ले तिआर है मार दी मुरदी ने एक हाथ ला के विखा दिया कोई नी मार दी नहीं है सूआ पहला जिहड़ा वीर जी हुणी दस रहे ते हवाना इहदे थले भी चंगा तैयार है एक वारी वीर जी फिर दस दिओ किन्ना क दुध दे कर जूगी 2000 रुपए जी 14 किलो करूगी वछी 14 किलो कर जूगी बाकी सांभी नहीं कहने वछी जात पात ते सिंग ते कौन कौन नहीं दगाए जात पात वाली वछी ते की मुल करदे फिर इहदा 24000 च मानतर कर अच्छा 24000 तो वज गा अच्छा 23000 च 14 लीटर वाली 23000 च पहले सूए ठीक है अज तो फिर दयाल हो जे बड़ा फिर दयाल भी जी जितना माल पिछो मिलता उतना ही गां देना है तुहानू पता मेरी हाथ दा हाँ जी हाँ जी ये नहीं भी वो माल दे दा उन्होंने लाग दे दा ना मुल ठीक है ताइयों फिर सानू फोन आउंदे ना कि वीर जी होनी पशु बेचदे भी आके ਉਤਰਾ ਵੀਡੀਓ ਪਾ ਦਿੰਦੇ ਆ ਵੇਖ ਜਾਂਦੇ ਵੀਰ ਜੀ ਇਹ ਮੈਂ ਮਾਫੀ ਚਾਹਣਾ ਬੜੇ ਵੀਰ ਫੋਨ ਹੁਣ ਤੱਕ ਅੱਜ ਤੱਕ ਆਈ ਜਾਂਦੇ ਆ ਵੀਰ ਹਾਂਜੀ ਮੈਂ ਤਾਂ ਅੱਜ 3-4 ਦਿਨ ਹੋ ਗਏ ਨੇ ਠੀਕ ਆ ਫੋਨ ਅੱਜ ਤੱਕ ਆਈ ਜਾਂਦੇ ਆ ਠੀਕ ਆ ਤੇ ਕਰੀਏ ਫਿਰ ਸ਼ੁਰੂ ਲਾਈਵ ਵੀ ਚਾਉਣੀ ਆ ਆਪਾਂ ਤੇ ਵੀਡੀਓ ਲੰਮੀ ਹੁੰਦੀ ਆ ਹਾਂਜੀ ਦੋਸਤੋ ਬੱਚੇ ਜਿਹੜੇ ਲਾਉਣੇ ਸ਼ੁਰੂ ਕਰਤੇ ਆ ਇੱਕ ਥੱਲੇ ਵੀਰ ਨੇ ਬੱਚਾ ਲਾਤਾ ਤੇ ਦੂਸਰੀ ਥੱਲੇ ਜਿਹੜੇ ਤਾਜੀ ਜਿਹੜੀ ਸੂਈ ਆ ਦੋਵੇਂ 3-3 ਦਿਨ ਦੀਆਂ ਸੂਈਆਂ ਇੱਕ ਨੂੰ ਵੀਰ ਨੇ ਦੁੱਧ ਪਿਆ ਕੇ ਬੰਨਤਾ ਇੱਕ ਨੂੰ ਹੱਲੇ ਜਿਹੜਾ ਲਾਇਆ ਜਿਹੜਾ ਚਵਾਈ ਸ਼ੁਰੂ ਕਰਾਂਗੇ ਉਹ ਤੁਹਾਨੂੰ ਹੁਣ ਦਿਖਾਵਾਂਗੇ ਇੱਕ ਵਾਰੀ ਦੋਸਤੋ ਇਹਦੇ ਥਣਾਂ ਦਾ ਸਾਈਜ਼ ਜਿਹੜਾ ਤੁਸੀਂ ਦੇਖ ਸਕਦੇ ਜੀ ਸੋਹਣਾ ਥਣ ਦਾ ਸਾਈਜ਼ ਤਿਆਰ ਕੀਤਾ ਹੁਣ ਦੂਸਰੇ ਨੰਬਰ ਵਾਲੀ ਦੇ ਥਣ ਵੀ ਤੁਹਾਨੂੰ ਇੱਕ ਵਾਰੀ ਦਿਖਾ ਦਈਏ ਆ ਦੇਖ ਸਕਦੇ ਜੀ ਸੋਹਣਾ ਸਾਈਜ਼ ਜਿਹੜਾ ਤਿਆਰ ਕਰ ਲਿਆ ਚਵਾਈ ਸ਼ੁਰੂ ਕਰਦੇ ਹਾਂਜੀ ਵੀਰ ਜੀ ਬਾਲਟੀਆਂ ਦੋਵੇਂ ਖਾਲੀ ਦਿਖਾ ਦਿਓ ਠੀਕ ਆ ਜੀ ਹਾਂਜੀ ਕਰ ਦਿਓ ਜੀ ਸ਼ੁਰੂ ਹਾਂਜੀ ਦੋਸਤੋ ਅੱਜ ਲਾਗੇ ਜਾ ਕੇ ਧਾਰਾਂ ਜਿਹੜੀਆਂ ਨਹੀਂ ਦਿਖਾਵਾਂਗੇ ਆਪਾਂ ਦੂਰੋਂ ਹੀ ਤੁਸੀਂ ਦੇਖ ਸਕਦੇ ਜੇ ਕਿਉਂਕਿ ਜਿਹੜਾ ਫਿਰ ਤੁਹਾਨੂੰ ਦੋਵੇਂ ਵੈੜਾਂ ਵਿਖਾਉਣੀਆਂ ਬਹੁਤ ਸੋਹਣੀ ਜਿਹੜੀ ਚਵਾਈ ਹੈ ਦੋਵਾਂ ਵੈੜਾਂ ਦੀ ਤੁਸੀਂ ਦੇਖ ਸਕਦੇ
देख सकते जी बहुत मोटी मोटी धार है जी दोवां पासे आउंदी है। इधरली नवीर ने मंगा भी नहीं पाया रस्सी भी नहीं पाई बाकी चवाई दोवां पशुआं दी चंगी देख रहे अज किन्ना किन्ना दुध मिनती करवाउंदे आ एक बाल्टी दोस्तों जी हम तक भर चुकी है खाली खाली बाल्टी एक करी वीर जी वह भी दिखा दे। हाँ जी ठीक है जी दूसरी बाल्टी भी जी भर चली है उन्ना चेर वीर जी वह भी चिट्टी बाल्टी भी लागे खाली जी दिखा दे उन्ना चेर। हाँ जी ठीक है जी वह भी बाल्टी जी भर चुकी है चिट्टी बाल्टी जी दोस्तों दूसरे नंबर वाली तो दुध पावांगे चवा तुम देख सकते दोवें जड़ियाँ ठंडियां धीरियां तो चवा दोवां दा जिहड़ा बड़ा वधिया लगा वा वेखदे आं जे किन्ना किन्ना दुध मिनती कराऊगी तो बिल्कुल कोई हिल जुल नहीं बड़े रमान नाल जिहड़ियां दोवें खलोतियां अजे बोले च ही आ दोवें बैड़ा टाइम एक करी वीर जी बिच आप दिखा दी जे टाइम से आप मिल्किंग दे करा फिर उस टाइम से कोई ना कोई सवेरे जरा वीर अपना छे बज के 36 मिनट जोड़े हुए है ठीक है जी। हाँ जी कर लिए वीर जी बाल्टी खाली दोवां गावां दे उदों दे बड़े रमान नाल खलोतियां पूछ भी नहीं किसी ने लाई तो ना किसी ने लाती लाई आ देख सकते ठंडियां धीरियां जिहड़ियां रमान नाल गल ही करन दियां दोवें ही देख सकते जी ते चवा भी जिहड़े तुहानूं चेक कराए बहुत सोहनी मोटी धार ना कोई भूर छिट्टा रहन दे रहन दे थे एक जड़ी एक गां दी चवाई जड़ी हो चुकी है ते दूसरी दी भी जड़ी हो चुकी है अभी लागे ही रख दियो पहला एक नंबर दी करा लिए अच्छा जी पहला एक नंबर दी जड़ी मिनती होगी फिर दूसरी पलटी वीर जी मार लियो बिच बिच एक करी इधर उधर पलट लियो बाल्टियां जो कर लो दूध पलट लियो पलट लियो दूध फिर ना कई वीर ने कहना वा कि झग वाला ही दूध जिहड़ा मिनती कराता पलटन नाल जिहड़ी झग पूरी ठंडी हो जाती है झग वैसे कोई इन्नी खास आई नहीं है झग। हाँ जी ठीक है जी एक दो तीन
चार पांच लीटर जरा दुध हूं तक हो चुका है। पहले नंबर वाली की जी हले मिनती होती है छे सत्त अठ नौ लीटर जेड़ा हुण तक इहदा हो चुका। हुण ओह वाला दुध दोस्तो इहदे च आपां पलटी करांगे। ਉਹਦੇ ਵੀ ਦੋਸਤੋ ਝੱਗ ਵੈਸੇ ਪਹਿਲਾਂ ਹੀ ਠੇੜੀ ਠੰਡੀ ਪਹਿਲਾਂ ਹੋ ਗਿਆ ਸੀ। ਦੁੱਧ ਵਾਲਾ ਇੱਕ ਦੋ ਤਿੰਨ ਚਾਰ ਤੇ ਪੰਜ छे सत्त ते अठ लीटर के करीब जिहड़ा दूसरे नंबर वाली ने कढ़िया ते नौ लीटर के करीब जिहड़ा पहले नंबर वाली ने कढ़िया। हाँ जी वीर जी, अहीं तां इह कहांगे कि तुसीं दुध जिहड़ा पूरा नहीं जे दसदे सही तरह। दूसरे नंबर दो टाइम लीटर बनाया फिर मैं एक वीर ये भी फोन से कहा भी मैं वीर जी फिर तेरे बंदा भी एक पट्ठे पाने वाला घल देना जा तेरे सेवा सुवा भी नाल करी जाए और की। अच्छा जी, सेवा तो करनी पैनी आप घर वाले। हाँ जी हाँ जी हाँ जी, बाकी सेवा का दुध दुध देने वाली चीज होनी चाहिए अगले बार। हाँ जी, ये थानू पता भी चीज मैं गाय में वो खरीदा वा भी जी याद पात वाली। ठीक है जी, दुध देना तो मुल दसी है फिर इन्हों की वीडियो काफी लंबी जी हो गई है। पशु वीर जी ने मकाऊ किए। बाकी किसी वीर कोई भी पशु पसंद आंदा अपना आवे इत्थे दो टाइम तसली करे तो जिन्हें हुण मिल्किंग कराई है सवेर दे भी एक करी अपनी चवाई करा ले करी हवाने तुहानू इस तरह पिछे तो भी दिखा दिए। हाँ जी दोस्तों, वीडियो ने पूरा देखने लई बहुत बहुत